अकाल पुरख की हजूरी में रोजाना की जाने वाली अरदास में शामिल पंक्तियां, हे अकाल पुरख अपने पंथ दे सदा सहाई दातार जियो, श्री ननकाना साहिब ते होर गुरुद्वारे गुरुधामा दे जिन्हां नूं पंथ तों विछोड़िया गया है, खुले दर्शन दीदार ते सेवा संभाल दा दान खालसा जी नूं बख्शो। सिख कौम द्वारा करोड़ों अरबों बार पढ़ी सुनी जाती हैं ये पंक्तियां, लेकिन इन पंक्तियों को लिखने वाले शख्स से वर्तमान समय में बहुत ही कम लोग वाकिफ हैं। विभाजन के समय 1948 में ये पंक्तियां अरदास में शामिल की गई थी। शिरोमणि गुरुद्वारा प्रबंधक कमेटी के तत्कालीन कर्मचारी जोगिंदर सिंह बसीन को ये पंक्तियां लिखने को कहा गया था, जिसके द्वारा बड़ी संख्या में पाकिस्तान में रह गए ऐतिहासिक गुरुद्वारों के लिए सिख कौम का दर्द बयां किया जा सके। 22 मई को पत्रकार वार्ता में मीरी पीरी डेवलपी ने 94 वर्षीय जोगिंदर सिंह बसीन को पंजाब सरकार से उनकी बहुमूल्य और यादगिरी सेवाओं के लिए विशेष सम्मान के लिए अपील की। इंट्रोडक्शन करवा रहे हैं सारे लोगों के बोले नाम तो क्यों करने हैं इन्होंने नाम किस तरह पर किस लिए करते हैं आज ठीक है 1 2 3 को ठीक है सरदार जोगिंदर सिंह जी अज अं मिल रहे हैं जी जी खास प्रेस कॉन्फ्रेंस चंडीगढ़ में कर रहे हैं श्री ननकाना साहब से होर गुरुधामा जिन्हों ने पंथों विछोड़े गया इन्हों के खुले दर्शनदार से सेवा संभाल का दान खालसा जी ने बख्शो। यह लहना सरदार जोगिंदर सिंह जी ने 1948 सन जो लिखे पार्टीशन तो बाद पर उन्हां दी जो अज करतारपुर साहब कोरीडोर खुल रहा अं कह रहे हैं कि साड़ी अरदास मंजूर हो रही है पर कितने ना कितने अं कह रहे हैं कि उन्हां दी अनदेखी भी हो रही है कि जिस तरह करतारपुर साहब कोरीडोर जो खुल रहा है तो जिन्हों का योगदान बेस्ट विशे है उन्होंने सारे वो वधाई के पात्र ने पर वह भी वधाई के पात्र हैं सरदार जोगिंदर सिंह जी जिन्हों ने बसीन साहब जिन्हों ने पार्टीशन तो बाद इस अरदास का एक जरिया बनाया सानू करन दा अज पूरा विश्व अरदास कर रहा है और असं कह रहे हैं कि साड़ी अरदास मंजूर हो रही है और विछड़े गुरुधाम जो साढ़े 1947 पार्टीशन तो बाद पाकिस्तान में रह गए थे उन्होंने जो एक दोबारा उन्होंने दर्शन दीदार वास्ते सेवा संभाल वास्ते असं एक सोच रहे थे कि साड़ी कोई यहोजी एक अरदास एक बेनती एक ऐसा कोई जरिया बने कि उन्होंने गुरुधामा सानू फिर मिलन दे कुछ रस्ते खुलन कुछ गलबात हो फिर साढ़े कुछ ऐसो जी कुछ परमात्मा कोई साधन बनावे कि असं उन्होंने एक प्रे बनी तो उन्होंने वास्ते सरदार जोगिंदर सिंह बसीन जी ने बड़ा वधिया उपराला किया जो IGPC ਵਿੱਚ ਜੋਬ ਕਰ ਰਹੇ ਸੀ ਉਸ ਟਾਈਮ ਸਮੁੰਦਰੀ ਹਾਲ ਵਿੱਚ ਅਤੇ ਬਹੁਤ ਵਧੀਆ ਸਲਾਹਾਂ ਜੋ ਕਦਮ ਮੀਰੀ ਪੀਰ ਸੁਸਾਇਟੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਜਿਸ ਟਾਈਮ ਅਸੀਂ ਪਾਕਿਸਤਾਨ ਗਏ ਅਤੇ ਉਸ ਟਾਈਮ ਭੈਣ ਜੀ ਸਰਬਜੀਤ ਕੌਰ ਜੋ ਕਿ ਸਰਦਾਰ ਬਸੀਨ ਸਾਹਿਬ ਜੀ ਦੇ ਬੇਟੀ ਨੇ ਅਤੇ ਉਹਨਾਂ ਨੇ ਜਦੋਂ ਇਹ ਟੱਚ ਕੀਤਾ ਕਿ ਜਦੋਂ ਸਾਡੇ ਪਾਕਿਸਤਾਨ ਦੇ ਪ੍ਰੋਗਰਾਮ ਵੇਖ ਕੇ ਪੰਜਾਬ ਸਾਹਿਬ ਦੇ ਨਨਕਾਣਾ ਸਾਹਿਬ ਦੇ ਅਤੇ ਉਹਨਾਂ ਨੇ ਫਿਰ ਉੱਥੋਂ ਜ਼ਿਕਰ ਕੀਤਾ ਕਿ ਇਹ ਸਾਡੇ ਪਰਿਵਾਰ ਦੇ ਸਰਦਾਰ ਮੇਰੇ ਪਿਤਾ ਜੀ ਨੇ ਇਹ ਲਾਈਨਾਂ ਲਿਖੀਆਂ ਅਤੇ ਉਹਨਾਂ ਨੇ ਫਿਰ ਸਾਰਾ ਜ਼ਿਕਰ ਕੀਤਾ ਅਤੇ ਫਿਰ ਸਰਦਾਰ ਸਾਹਿਬ ਜੀ ਨਾਲ ਅਸੀਂ ਚੰਡੀਗੜ੍ਹ ਆ ਕੇ ਮੀਰੀ ਪੀਰੀ ਡਿਵੈਲਪਮੈਂਟ ਐਂਡ ਵੈਲਫੇਅਰ ਸੁਸਾਇਟੀ ਸ਼੍ਰੀ ਹਰਗੋਬਿੰਦ ਵੱਲੋਂ ਇੱਥੇ ਆ ਕੇ ਮਿਲੇ ਫਿਰ ਗੱਲਬਾਤ ਕੀਤੀ ਫਿਰ ਇੱਕ ਛੋਟੀ ਡਾਕੂਮੈਂਟਰੀ ਵੀ ਕੀਤੀ ਫਿਰ ਹੁਣ ਉਹ ਡਾਕੂਮੈਂਟਰੀ ਵੀ ਤਿਆਰ ਹੋ ਰਹੀ ਹੈ ਅਤੇ ਸਰਦਾਰ ਸਾਹਿਬ ਜੀ ਨਾਲ ਅੱਜ ਆਪ ਸਾਹਿਬ ਦੇ ਜਿੰਨੇ ਵੀ ਆਲ ਵਰਲਡ ਇਸ ਟਾਈਮ ਹਿੰਦੁਸਤਾਨ ਤੋਂ ਵਿਦੇਸ਼ਾਂ ਤੋਂ ਜਿੰਨੀ ਵੀ ਗੁਰੂ ਨਾਨਕ ਲੇਵਾ ਸੰਗਤ ਆ ਜੋ ਇਹ ਪ੍ਰੋਗਰਾਮ ਵੇਖ ਰਹੀ ਆ ਸਭ ਵਾਸਤੇ ਮੈਸੇਜ ਬਹੁਤ ਵਧੀਆ ਕਿ ਸਰਦਾਰ ਜੀ ਨੇ ਪਾਰਟੀਸ਼ਨ ਤੋਂ ਬਾਅਦ ਜੋ ਲਾਈਨਾਂ ਲਿਖੀਆਂ ਸੀ ਅੱਜ ਉਹ ਲਾਈਨਾਂ ਸਾਡੀਆਂ ਮਨਜ਼ੂਰ ਹੋ ਰਹੀਆਂ ਇਸ ਵਾਸਤੇ ਸਾਡੀ ਇੱਕ ਗੱਲਬਾਤ ਜੋ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਸੀਂ ਲੈਟਰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਜੋ ਲੈਟਰ ਹੈਗੀ ਹੈ ਇਹ ਪ੍ਰਧਾਨ ਸਾਹਿਬ ਗੋਬਿੰਦ ਸਿੰਘ ਜੀ ਲੌਂਗੋਵਾਲ ਔਰ ਸ਼੍ਰੀ ਅਕਾਲ ਤਖਤ ਸਾਹਿਬ ਇਹ ਉੱਥੇ ਲੈਟਰ ਵੀ ਜੋ ਦਿੱਤੀ ਗਈ ਹੈਗੀ ਹੈ ਔਰ ਬਸੀਨ ਜੋ ਕਿ ਇਸ ਵਿੱਚ ਮੰਗ ਕੀਤੀ ਹੈਗੀ ਹੈ ਕਿ ਸਾਡੇ ਜੋ ਗੁਰੂ ਧਾਮ ਨੇ ਯਾਨੀ ਕਿ ਇੱਕ ਧਾਰਮਿਕ ਪੱਖ ਅਤੇ ਉਹ ਸਰਕਾਰੀ ਪੱਖ ਜੋ ਸਾਡਾ ਸਰਕਾਰੀ ਮੰਨ ਲਓ ਕਿ ਪੰਜਾਬ ਸੂਬੇ ਦਾ ਜਾਂ ਸੈਂਟਰ ਗੌਰਮੈਂਟ ਦਾ ਉੱਧਰੋਂ ਵੀ ਨਾਲ ਸਨਮਾਨ ਦਿੱਤਾ ਜਾਵੇ
ਤੇ ਅਸੀਂ ਸਰਦਾਰ ਜਿੰਦਰ ਸਿੰਘ ਜੀ ਨੂੰ ਪੁੱਛਦੇ ਹਾਂ ਕਿ ਜਿਸ ਤਰ੍ਹਾਂ ਇਹ ਜ਼ਿੰਦਗੀ 'ਚ ਲਾਈਨਾਂ ਉਹਨਾਂ ਦੇ ਲਿਖੀਆਂ ਅਤੇ ਆਪਦੇ ਰੂਪ ਨੂੰ ਕਰ ਦਿੱਤੀਆਂ। ਹਾਂਜੀ ਸਰਦਾਰ, ਹਾਂਜੀ, ਇਤਨੇ ਟਾਈਮ ਬਾਅਦ ਆਨੇ ਕਾ ਯੇ ਕਾਰਨ ਹੁਆ ਕਿ ਜੈਸੇ ਜਿਸ ਸਮੇਂ ਜਿਸ ਚੀਜ਼ ਕੀ ਜ਼ਰੂਰਤ ਪੜ। ਹਾਂਜੀ ਹਾਂਜੀ ਹਾਂਜੀ, ਯਾਨੀ ਕਿ ਜੈਸੇ ਕਿ ਆਪਣੇ ਸਵਾਲ ਕੀਆ ਕਿ ਇਤਨੇ ਦੇਰ ਕੇ ਬਾਅਦ ਕਿਉਂ, ਯਾਨੀ ਕਿ ਆਪ ਜ਼ਰੂਰਤ ਪੜੀ ਸੀ ਜੈਸੇ ਕਿ ਪਹਿਲੇ ਤੋਂ ਇਸ ਪਰਿਵਾਰ ਕੋ ਜੈਸੇ ਆਪਣੇ ਹਿੰਦੀ ਮੇਂ ਕੋਈ ਵਾਪਕੋ ਟੋਕਿੰਗ ਬਤਾ ਦਾਂ ਕਿ ਜੋ ਉਸ ਸਮੇਂ ਪਰਿਵਾਰ ਕੋ ਜ਼ਰੀਆ ਨਹੀਂ ਥਾ ਕਿ ਹਾਂ ਕਿ ਕਿਸ ਕੈਸੇ ਇਸ ਬਾਤ ਕੋ ਸਾਹਮਣੇ ਲਾਇਆ ਜਾਏ, ਕਿਉਂਕਿ ਇਸ ਗੱਲਾਂ ਨੂੰ ਇੱਕ ਕੋਈ ਸਮਾਂ ਹੁੰਦਾ, ਕੋਈ ਵਿਅਕਤੀ ਹੁੰਦਾ ਕਿ ਹਾਂ ਕਿਸ ਜ਼ਰੀਏ ਸਾਹਮਣੇ ਆਵੇ ਔਰ ਕਿਸ ਤਰ੍ਹਾਂ ਇਹ ਜਿਹੜੀ ਗੱਲ ਵਾ ਕਿ ਜਿਹਨਾਂ ਤੱਕ ਪਹੁੰਚਣੀ ਚਾਹੀਦੀ ਸੀ ਉਹ ਪਹੁੰਚ ਸਕੇ। ਪਰਮਾਤਮਾ ਨੇ ਇੱਕ ਸਮਾਂ ਬਣਾਇਆ ਬਹੁਤ ਵਧੀਆ ਕਿ ਜਿਸ ਟਾਈਮ ਪਰਿਵਾਰ ਨਾਲ ਸਾਡਾ ਸੁਸਾਇਟੀ ਵੱਲੋਂ ਟੱਚ ਹੋਇਆ ਅਤੇ ਉਸ ਟਾਈਮ ਫਿਰ ਹੁਣ ਜਦੋਂ ਇਹ ਗੱਲਾਂ ਸਾਹਮਣੇ ਆਈਆਂ, ਇੱਕ ਕੋਰੀਡੋਰ ਜੋ ਕਰਤਾਰਪੁਰ ਸਾਹਿਬ ਦਾ ਵਿਛੜੇ ਗੁਰਧਾਮਾਂ ਦਾ ਜੋ ਇਸ ਟਾਈਮ ਕੋਰੀਡੋਰ ਖੁੱਲ੍ਹ ਰਿਹਾ, ਸਾਡੇ ਵਿਛੜੇ ਗੁਰਧਾਮਾਂ ਵਾਸਤੇ ਯਾਤਰਾ ਸਮਾਂ ਬਣ ਰਿਹਾ, ਇਸ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦਾ ਇਹ ਕੋਰੀਡੋਰ ਨਾਲ ਬਣ ਰਿਹਾ ਹੋਰ ਵੀ ਗੁਰਧਾਮਾਂ ਦਰਸ਼ਨਦਾਰ ਹੋਣ। ਦੂਸਰੇ ਨੰਬਰ 'ਤੇ ਗੱਲ ਆ ਜਾਂਦੀ ਕਿ ਲੈਣਾ ਕਿਉਂ ਆਪਾਂ ਹੁਣ ਸਾਹਮਣੇ ਲਿਆ ਰਹੇ ਹਾਂ, ਜਿੱਥੇ ਅਸੀਂ ਕੋਰੀਡੋਰ ਦੀ ਅਰਦਾਸ ਜੋ ਕਰ ਰਹੇ ਸੀ ਆਪਣੇ ਪਰਿਵਾਰ ਇਸ ਟਾਈਮ ਜੋ ਲੈਂਦੇ ਪੰਜਾਬ 'ਤੇ ਚੜ੍ਹਦੇ ਪੰਜਾਬ ਦਾ ਜੋ ਬੋਰਡਰ ਹੈਗਾ ਹੈ ਜੋ ਡੇਰਾ ਬਾਬਾ ਨਾਨਕ ਦਾ, ਉੱਥੇ ਜਿੰਨੇ ਵੀ ਅਰਦਾਸ ਕਰਦੇ ਜਥੇਬੰਦੀਆਂ ਉਹਨਾਂ ਦਾ ਬਹੁਤ ਹੀ ਧੰਨਵਾਦ ਨੇ ਔਰ ਵਧਾਈ ਦੇ ਪਾਤਰ ਨੇ, ਅੱਜ ਉਹਨਾਂ ਦੀ ਵੀ ਅਰਦਾਸ ਮਨਜ਼ੂਰ ਹੋਈ ਆ। ਪਰ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਸੀ ਕਿ ਉਸ ਵਿਅਕਤੀ ਨਾਲ ਉਸ ਸ਼ਖਸ ਨਾਲ ਇੱਕ ਬੇਇਨਸਾਫੀ ਹੋ ਰਹੀ ਹੈ ਜਿਨ੍ਹਾਂ ਨੇ ਇਹ ਲਾਈਨਾਂ ਲਿਖੀਆਂ ਸੀਗੀਆਂ, ਪਰ ਉਹਨਾਂ ਨੂੰ ਵੀ ਕਿਸੇ ਸਾਹਮਣੇ ਲਿਆਉਣ ਦੀ ਲੋੜ ਹੈ। ਹਾਂਜੀ ਸਰ, ਲਾਈਨਾਂ ਜੀ, ਹੇ ਅਕਾਲ ਪੁਰਖ ਸਦਾ ਸਹਾਇ ਦਾ ਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਿਓ। ਅੱਜ ਇਹ ਲੈਣਾ ਸਾਡੀਆਂ ਮਨਜ਼ੂਰ ਹੋਈਆਂ ਔਰ 1952 ਵਿੱਚ ਜੋ ਆ ਕਿ ਇਹ ਮਾਨਤਾ ਮਿਲੀ। ਹਾਂਜੀ ਸਰ, ਤੁਸੀਂ ਦੱਸੋ ਜੀ ਕਿ ਆਪਾਂ ਇਹ ਲੈਣਾ ਜਦੋਂ ਕਿਸ ਤਰ੍ਹਾਂ ਅਰਦਾਸ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਕਿ ਸਾਰੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨਦਾਰ ਹੋ ਸਕੇ। ਉਹ ਸੈਕਟਰੀ ਸਾਹਿਬ ਨੇ ਉਹ ਜੋ ਕੁਝ ਉਹਨਾਂ ਦੇ ਭਾਵ ਸੀ ਉਹ ਲਿਖ ਕੇ ਲਿਆ ਦਿੱਤੇ ਮੇਰੇ ਹਵਾਲੇ ਕੀਤੇ, ਕਹਿੰਦੇ ਬਹੁਤ, ਮੈਂ ਕਿਹਾ ਜੀ ਬਹੁਤ ਮੋਟੀ ਅਰਦਾਸ ਬਣ ਗਈ, ਅਰਦਾਸ ਹੈ ਛੋਟੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕੋਈ ਨਹੀਂ, ਠੀਕ ਕਰਕੇ ਜੇ ਕਰਾਂ। ਮੈਂ ਫਿਰ ਇੱਕ ਸਫ਼ੇ ਦੇ ਉੱਤੇ ਕੋਈ ਲਾਈਨਾਂ ਬਣਾਈਆਂ, ਸਭ ਤੋਂ ਛੋਟੀ ਲਾਈਨ ਇਹ ਸੀ ਜੋ ਉਹਨਾਂ ਨੇ ਅਪਰੂਵ ਕੀਤੀ ਅਤੇ ਗਾਂਧੀ ਸਾਹਿਬ ਨੂੰ ਭੇਜਿਆ। ਸਰ, ਤੁਸੀਂ ਪੰਥ ਲਈ ਹੋਰ ਵੀ ਕੋਈ ਕਾਰਜ ਕੀਤੇ ਹੈ ਜੀ? ਇਸ ਤੋਂ ਇਲਾਵਾ ਤੁਸੀਂ ਕੋਈ ਪੰਥ ਲਈ ਹੋਰ ਕਾਰਜ ਕੀਤੇ ਹੈ ਜੀ? ਹਾਂਜੀ, ਇਸ ਤੋਂ ਇਲਾਵਾ ਹੋਰ ਕੋਈ ਕੰਮ ਜਿਹੜੇ ਤੁਹਾਡੇ ਪੰਥ ਨੂੰ ਅੱਗੇ ਲਿਆਉਣ ਲਈ ਆਪਣੇ ਵੱਲੋਂ ਹੋਰ ਕੋਈ ਕਾਰਜ? ਮੈਂ ਤਾਂ 1920 ਨੂੰ ਲਾਗੂ ਸੀਗਾ, ਉੱਥੇ ਜੋ ਹੁੰਦਾ ਸੀ ਉਹ ਤੋਂ ਹੀ ਤੁਹਾਡੇ ਸਪੁੱਤਰ ਜਾਂ ਕੋਈ ਅੱਗੇ ਹੋਰ ਤੁਹਾਡੇ ਬੱਚੇ ਵੀ ਅੱਗੇ ਕਰਦੇ ਹੋਣ ਕੋਈ ਕਾਰਜ? ਇੱਦਾਂ ਸਰਬਜੀਤ ਮੈਡਮ ਜੀ ਆਸੇ ਬੇਟੀ ਆ, ਉਹ ਇਸੇ ਲਾਈਨ 'ਚ ਅੱਗੋਂ ਸ਼ਬਦ ਕੀਰਤਨ ਅਤੇ ਹੋਰ ਬਾਕੀ ਇਹਨਾਂ ਦੇ ਨਾਲ ਇਹ ਕੰਮ ਲਾ ਰਹੇ। ਹੋਰ ਸਰਬਜੀਤ ਦੀ ਭੈਣ ਦੀ ਬਾਰੇ ਦੱਸੋ। ਸਰਬਜੀਤ ਮੇਰੀ ਛੋਟੀ ਲੜਕੀ ਹੈ, ਉਹਦਾ ਪ੍ਰੋਗਰਾਮ ਸਾਰਿਆਂ ਮਿਸ਼ਨ ਦਾ ਆਇਆ, ਉਹਨਾਂ ਨੂੰ ਕੀਰਤਨ ਬੱਚਿਆਂ ਨੂੰ ਸਿਖਾਇਆ ਸੀਗਾ ਵੀ ਚਲੋ ਕੀਰਤਨ ਘਰ ਕਰਨਗੇ, ਠੀਕ ਹੈ, ਬਾਣੀ ਪੜਨਗੇ,
ਉਹ ਥੋੜ੍ਹਾ ਬਹੁਤਾ ਕੰਟੈਕਟ ਦਾ ਪਾਕਿਸਤਾਨ ਵਾਲੇ ਨਾਲ ਵੀ ਹੋ ਗਿਆ, ਇਹਨਾਂ ਨਾਲ ਵੀ ਹੋ ਗਿਆ, ਇਹਨਾਂ ਨਾਲ ਹੋ ਗਿਆ। ਅਤੇ ਕੁਦਰਤੀ ਮੈਂ ਕਦੀ ਕਿਸੇ ਨੂੰ ਗੱਲ ਨਹੀਂ ਸੀ ਕੀਤੀ, ਕੁਦਰਤੀ ਮੇਰੇ ਮੂੰਹ ਐਵੇਂ ਨਿਕਲ ਗਿਆ ਉਹਨਾਂ ਨੂੰ ਪਕੜਨ ਦੀ ਗੱਲ। ਕਹਿੰਦੇ ਤੁਸੀਂ ਲਿਖਿਆ, ਮੈਂ ਹਾਂ ਲਿਖਿਆ ਲਿਖਾਈ ਉਹ ਲਾਈਨਾਂ ਸਾਰੀਆਂ ਸਨਮਾਨ ਕੀਤਾ ਅਖਬਾਰ ਚ ਆਇਆ ਸੀ ਅਜੀਤ ਅਦਾਰੇ ਵੱਲੋਂ, ਫਿਰ ਮੈਂ ਇਹ ਸਨਮਾਨ ਪਾ ਕੇ अर्थ प्रकाश के लिए चंडीगढ़ से कैमरामैन चंद्र प्रकाश के साथ मनदीप गौतम की रिपोर्ट। ताज़ा अपडेट्स के लिए अर्थ प्रकाश टीवी को सब्सक्राइब करें और बेल आइकन को प्रेस करें।